वाहिगुरू जी का खालसा वाहिगुरू जी की फतेह। मैं वैद जंग सिंह। सर्दियों का महीना आ गया जी, पोह का महीना, जिहदे विच छोटे साहिबजादियां नूं नीहां दे विच चुनिया गया सी। 26, 27 ते 28 दसंबर इन्हां दिनां दे विच थां थां ते लंगर देखण नूं मिलदे आ जी। पकौड़ियां दा, ब्रैडां दा कह लो जां कोई होर कई तरह के लंगर लोग लाउंदे आ। पर असीं मैं वैद होने के नाते देसी दवाइयां का जिहड़ा काम करदा ते ये सर्दियां दे विच खंघ खांसी नज़ला जुखाम जां छाती का जाम हो जाना एक आम जी गल आ। ये तिन्नां दिनां दे विच असीं जिहड़ा ये काढ़ा तैयार करदे आ, इस काढ़े नूं तिन्नां दिनां दे विच फ्री, बिल्कुल फ्री ऑफ कॉस्ट दवांगे। इहनूं चाहे तुसीं लंगर समझ लो, चाहे तुसीं सेवा समझ लो। ਇਹਦੇ ਵਿੱਚ ਜਿਹੜਾ ਸਮਾਨ ਪੈਂਦਾ ਉਹ ਅਸੀਂ ਤੁਹਾਨੂੰ ਦੱਸ ਵੀ ਦਿੰਨੇ ਆ। ਮਾਰੋ ਮੜੀ ਦਿਖਾਓ। ਸੌਂਫ, ਸਰਨਾਏ, ਮਲੱਠੀ, ਗਾਜਵਾਨ, ਲਸੂੜੀਆਂ, ਖੱਤਮੀ, ਖਵਾਜੀ, ਗੁੱਲ, ਬਨਫਸ਼ਾ, ਮਨੱਕੇ, ਉਨਾਬ ਤੇ ਅਮਲਤਾਸ ਦਾ ਗੁੱਦਾ 10 ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਜੀ ਇੱਕ ਇਹ ਕਾੜਾ ਬਣ ਜਾਂਦਾ। ਦਸ਼ਾਂਦਾ ਵੀ ਕਹਿੰਦੇ ਇਹਨੂੰ ਆਪਾਂ। ਤਾਂ ਇਹਨੂੰ ਅੱਧਾ ਕਿਲੋ ਪਾਣੀ ਦੇ ਵਿੱਚ ਪਾ ਕੇ ਇੱਕ ਚਮਚਾ ਤੁਸੀਂ ਇਹਦੇ 'ਚ ਮਿੱਠੇ ਦਾ ਪਾ ਲੈਣਾ। ਜੇ ਸ਼ੂਗਰ ਹੈ ਤਾਂ ਮਿੱਠਾ ਨਹੀਂ ਪਾਉਣਾ। ਜਦੋਂ ਪਾਈਆ ਪਾਣੀ ਬਚ ਗਿਆ ਤਾਂ ਉਹਨੂੰ ਰਾਤ ਨੂੰ ਪੈਣ ਲੱਗੇ ਪੀਣਾ ਕੋਸਾ ਕੋਸਾ। ਸਵੇਰੇ ਇਹਦੇ ਨਾਲ 1-2 ਵਾਰੀ ਪੇਟ ਸਾਫ਼ ਹੋਊਗਾ ਤਾਂ ਜਿਹੜੀ ਤੁਹਾਡੇ ਅੰਦਰ ਛਾਤੀ ਤੇ ਬਲਗਮ ਜੰਮੀ ਹੋਈ ਆ ਉਹ ਬਿਲਕੁਲ ਸਾਫ਼ ਹੋ ਜੂਗੀ। ਤੇ ਜਿਹੜਾ ਫੁੱਟਕ ਬਚ ਗਿਆ ਉਸ ਨੂੰ ਦੂਸਰੇ ਦਿਨ ਫੇਰ ਰਾਤ ਨੂੰ ਪੈਣ ਲੱਗੇ ਅੱਧਾ ਕਿਲੋ ਪਾਣੀ ਵਿੱਚ ਪਾ ਲੈਣਾ ਵਾ। ਉਹਨੂੰ ਉਬਾਲਣਾ, ਉਬਾਲ ਕੇ ਜਦੋਂ ਅੱਧਾ ਰਹਿ ਗਿਆ ਤਾਂ ਉਹਨੂੰ ਜਦੋਂ ਦੁਬਾਰਾ ਪੁਣਨਾ ਆਪਾਂ ਨੇ ਉਹਨੂੰ ਥੋੜਾ ਹੱਥ ਨਾਲ ਮਸਲ ਲੈਣਾ। ਮਸਲ ਕੇ ਫਿਰ ਉਹਨੂੰ ਪੁਣ ਲਓ, ਪੁਣ ਕੇ ਪੀ ਲਓ। ਤੇ ਤੁਹਾਡੀ ਚੈਸਟ ਵਿੱਚ ਜਿੰਨੀ ਬਲਗਮ ਜੰਮੀ ਹੋਈ ਆ, ਚਾਹੇ ਤੁਸੀਂ ਕਿੰਨੀ ਵੀ ਤੁਹਾਡੀ ਉਮਰ ਹੈ, ਉਹ ਸਾਰੀ ਬਿਲਕੁਲ ਹੀ ਸਾਫ਼ ਹੋ ਜਾਊਗੀ। ਜੇ ਤੁਸੀਂ ਸਾਡੇ ਖੰਨੇ ਦੇ ਨੇੜੇ ਜੁੜੇ ਤਾਂ ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲੈ ਜਾਓ ਇਹ ਤਿੰਨਾਂ ਦਿਨਾਂ ਦੇ ਵਿੱਚ। ਜੇ ਤੁਸੀਂ ਦੂਰ ਹੋ ਤਾਂ ਸਾਡਾ ਨੁਸਖਾ ਅਸੀਂ ਤੁਹਾਨੂੰ ਦੱਸਦਾ। ਸਾਡਾ ਫੋਨ ਨੰਬਰ ਨਾਲ ਦਿੱਤਾ ਹੋਇਆ 9946 37201 9914637201। ਜੇ ਤੁਹਾਨੂੰ ਇਹ ਸਾਡੀ ਕੋਸ਼ਿਸ਼ ਹੈ ਜਿਹੜੀ ਉਹ ਚੰਗੀ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਅੱਗੇ ਵੀ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ। ਰੋਜ਼ਾਨਾ ਤਾਜ਼ਾ ਖਬਰਾਂ ਤੇ ਨਵੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਸੁਰਖਾਬ TV ਅਤੇ ਨਾਲ ਹੀ ਬੈਲ ਦਾ ਨਿਸ਼ਾਨ ਵੀ ਦਬਾਓ ਤਾਂ ਜੋ ਸਾਡੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਹਾਡੇ ਫੋਨ ਉੱਤੇ ਮਿਲ ਸਕੇ।